Augusto, जय श्री राम। दोस्तों मैं अज तुहाडे फिर रूबरू हो रहा, एक असी वीडियो पाई सी परसों चो, जेडी असी वीडियो गर्म खैनिया बारे पाई सी, लेकिन साडे कुछ भरा सिख भरा वो समझते ने कि सानू क्या आवे, एहो जी कोई गल नहीं। मेरे अपने भी मेरे रिश्तेदार भी सिख ने, कोई एहो जी गल नहीं गी। मैं जेड़ी भी गाल कढ़ी है जां कोई गलबात होई है वो मैं गाल कीती है गर्म ख्यालियां नूं, जेड़े सानू गालां कढ़दे ने, साडियां मावां भैणां दियां फोटोआं पांदे ने गंदियां गंदियां, सानू गंद लिखदे ने। मेरे मोबाइल दे विच इन्ना कि उन्हां ने गंद लिखिया गर्म ख्यालियां ने, जेड़े गर्म ख्याली 2% हैगे ने, मैं उन्हां दी गल कीती है, ना जी मैं सिख जगत की गल की, कौम की गल की। हिंदू ते सिख ते भरा भरा ने, साडा 9 मास का रिश्ता वे, ए चो कोई दो राय नहीं हैगी, लेकिन कुछ लोगों ने इन मुद्दे नू दूजे पासे घुमाता। मेरी कोई मंशा नहीं सी कि किसी भी अपने सिख भरा का या किसी का भी दिल दुखाने वास्ते, मैं सिर्फ जेड़ी भी गाल कड़ी है जेड़ी गल की है वो मैं गल की है गर्म ख्यालियां दी, जेड़े मेनू बाहर बैठे हुए गलत मैसेज पांदे ने, गलत गालां लिखदे ने, गलत कमेंट्स भेजदे ने, मेरे फोन उपर फोन करके मेनू फोटो भेजदे ने नाल व्हाट्सएप दे उपर फेसबुक दे उपर, मैं उन्हां बारे की है ना कि मैं सारी कौम बारे की है। फिर भी जे किसी मेरे भरा का दिल दुखिया हो मेरे वालों कोई गल ही एहो जी, आपां भरा गए हां, पर एक कभी भी नहीं सोचना कि हिंदू तो सिख वखरा वखरा हो जाएगा या सानू कोई वखरा कर देगा, ये नहीं हो सकता, किसी किताब च नहीं लिखा। लेकिन जेडे गर्म ख्याली ने कुछ, फिर मैं कहांगा 2% बाहर बैठे ने, वो मैसेज पांदे ने, कभी साडे भगवान दियां फोटोआं गंदियां बना के भेजदे ने, सीता माता की फोटो भेज देंगे ने, साडिया फोटो गंदिया गंदिया बना देंगे ने, कभी सानू बंदर बना कुछ, मतलब बहुत गंद। मैं तुहानू अपने मोबाइल च दिखा नहीं सकता, मैं उन्हां बारे बोलिया वे ना कि मैं कौम बारे बोलिया वे। फेक आई डी तो मैसेज पांदे ने, एक शर्मा जी दी नां दी आई डी बनी है, उहदे तो मैसेज आ गया जी विपन कुमार का कतल हो गया जी, 20,000 रुपया कमेटी का, तुसी एक दूजे ने कमेंट पाता जी, मेरा फलाने का लिंक सी। मैं उन्हां बारे गल कीती है, मेरे मुंह चो गलती ना कहते तुहाडे बारे कोई शब्द निकल गया होवे ते मैं माफी मंगदा वा, कोई एहो जी गल नहीं हैगी। बाकी दोस्तो जदों कौम की गल आंदी है, कौम तुहाडी वखरी नहीं साडी वखरी नहीं, साडी कौम इको ही है, इको दरख्त है। तुहानू भी मेरी लोड पेगी, मैं तुहाडे वास्ते भी हाजिर हाँ। इस तो बाद मैं तुहानू नहीं कुछ भी कह सकता, लेकिन गर्म ख्यालियां नूं मैं जरूर कहांगा कि तुसी जे वजना तो सामने वजो, फोन दे उपर गंद ना पाओ ते ना साडे देवी देवतां दे बारे गंद बोलो। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਇਆ ਸਿੰਘ ਬਾਬਾ ਬਕਾਲਾ ਸੂਰੀ ਨੂੰ ਭੇਜਣ ਲੱਗਾ ਮੈਸੇਜ ਵੀ ਤੂੰ ਹਰ ਟਾਈਮ ਭੜਕਾਊ ਭਾਸ਼ਣ ਦਿੰਦਾ ਵਾ, ਇਹ ਤੇਰੇ ਵਾਸਤੇ ਬਹੁਤ ਗਲਤ ਗੱਲ ਆ। ਤੂੰ ਆਪਣੀ ਵੀਡੀਓ ਦੇ ਵਿੱਚ ਕਿਹਾ ਵਾ ਹਿੰਦੂਆਂ ਨੂੰ ਵੀ ਆਪਣਾ ਇਕੱਠ ਵਿਖਾਲੋ, ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰੋ, ਇਹ ਤੇਰੇ ਭੜਕਾਊ ਭਾਸ਼ਣ ਆ। ਦੂਸਰਾ ਤੂੰ ਜਿਹੜਾ ਵਾ ਪ੍ਰਸ਼ਾਸਨ ਦੇ ਉੱਤੇ ਵੀ ਸਵਾਲੀਆ ਚਿੰਨ ਲਾਇਆ ਵਾ ਕਿ ਪ੍ਰਸ਼ਾਸਨ ਜਿਹੜਾ ਵਾ ਆਪਣਾ ਕੰਮ ਜਿਹੜਾ ਸਹੀ ਤਰੀਕੇ ਨਾਲ ਕਰ ਨਹੀਂ ਰਿਹਾ। ਦੂਸਰੇ ਜਿਹੜੇ ਸਾਡੇ ਮੰਤਰੀ ਆ ਝੁੱਡੂ ਮੰਤਰੀ, ਉਹ ਸ਼ਹੀਦਾਂ ਦਾ ਦਰਜਾ ਦੇ ਰਹੇ ਨੇ, ਉਹਨੂੰ ਪ੍ਰਸ਼ਾਸਨ ਨੇ ਕਹਿ ਤਾ ਵੀ ਗੈਂਗਵਾਰ ਹੋਇਆ ਏ, ਅਤੇ ਸਾਡੇ ਮੰਤਰੀ ਕਹਿ ਰਹੇ ਨੇ ਵੀ ਉਹ ਸ਼ਹੀਦ ਹੋਇਆ, ਉਹਨੂੰ 5 ਲੱਖ ਰੁਪਈਏ ਦਾ ਐਲਾਨ ਕੀਤਾ, ਇਹ ਬਹੁਤ ਗਲਤ ਗੱਲ ਆ। ਅਤੇ ਸੂਰੀ ਤੂੰ ਹਿੰਦੂਆਂ ਦਾ ਮੁੰਡਾ ਨਹੀਂ ਲੱਗਦਾ, ਤੂੰ ਆਪਣੀ ਸ਼ਕਲ ਸ਼ੀਸ਼ੇ ਦੇ ਵਿੱਚ ਵੇਖੀ, ਤੂੰ ਔਰੰਗੇ ਦੀ ਔਲਾਦ ਲੱਗਦਾ ਵਾ, ਅਤੇ ਤੂੰ ਖਾਲਿਸਤਾਨੀਆਂ ਪ੍ਰਤੀ ਬਹੁਤ ਮਾੜਾ ਚੰਗਾ ਬੋਲਿਆ ਵਾ, ਇਹ ਬਹੁਤ ਗਲਤ ਗੱਲ ਆ। ਇਹ ਬਾਦਲ ਕਿਆਂ ਨੇ ਚੰਦਕ ਬੰਦਿਆਂ ਦੀ ਜਿਹੜੀ ਆ ਜ਼ਮੀਰ ਮਾਰ ਦਿੱਤੀ ਆ,
ਇਹਦਾ ਮਤਲਬ ਇਹ ਨਹੀਂ ਹੈਗਾ ਵੀ ਵਰਲਡ ਦੇ ਵਿੱਚ ਵੱਸਦੇ ਸਾਰੇ ਸਿੱਖਾਂ ਦੀ ਜ਼ਮੀਰ ਮਾਰੀ ਗਈ ਆ। ਇਹ ਬਾਦਲ ਹੋਣਾ ਨੇ ਚੰਦ ਕੁ ਬੰਦਿਆਂ ਦੀ ਜ਼ਮੀਰ ਮਾਰੀ ਆ, ਸਾਰਿਆਂ ਦੀ ਜ਼ਮੀਰ ਨਹੀਂ ਮਰੀ। ਅਤੇ ਸੂਰੀ ਤੂੰ ਬੰਦੇ ਦਾ ਪੁੱਤ ਬਣ ਜਾ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦਿਆਂ ਤੈਨੂੰ ਸ਼ਰਮ ਨਾ ਆਈ? ਤੂੰ ਆਪਣੀ ਦਾੜੀ ਵੱਲ ਤਾਂ ਵੇਹਨੋ, ਚਿੱਟੀ ਦਾੜੀ ਤੇਰੀ, ਅਤੇ ਤੂੰ ਬਹੁਤ ਗਲਤ ਗੱਲ ਕਰਦਾ ਵਾ, ਇਹ ਚੰਗੀ ਗੱਲ ਨਹੀਂ ਹੈਗੀ, ਤੂੰ ਸੁਧਰਨਾ ਚਾਹੀਦਾ ਵਾ। ਤੈਨੂੰ ਮੈਂ ਉਸ ਕਮੇਟੀਆਂ 'ਤੇ ਬਹੁਤ ਜ਼ਿਆਦਾ ਹੈਰਾਨ ਹਾਂ ਜਿਹੜੀਆਂ ਕਮੇਟੀਆਂ ਐਸੇ ਗੰਦੇ ਬੰਦਿਆਂ ਨੂੰ ਜਿਹੜਾ ਵਾ ਪ੍ਰਧਾਨ ਬਣਾਇਆ ਆਪਣੇ ਮੰਦਰਾਂ ਦਾ। ਇਹੋ ਜਿਹੇ ਬੰਦਿਆਂ ਨੂੰ ਤਾਂ ਪੱਠੇ ਪਾਉਣ 'ਤੇ ਨਹੀਂ ਕੋਈ ਰੱਖਦਾ, ਬੇਅਕਲੇ ਬੰਦੇ ਨੂੰ। ਅਤੇ ਨਾਲੇ ਤੂੰ ਆਪਣਾ ਨਾਮ ਬਦਲ ਦੇ, ਸੂਰੀ ਨਾ ਰੱਖ, ਡੌਗ ਰੱਖ ਲਾ ਆਪਣਾ ਨਾਮ। ਅਤੇ ਘਰ ਘਰ ਦੇ ਵਿੱਚ ਖਾਲਿਸਤਾਨੀ ਬੱਚਾ ਬੈਠਾ ਵਾ, ਅਤੇ ਤੂੰ ਘਰ ਘਰ ਦੇ ਵਿੱਚ ਬੱਚੇ ਬੱਚੇ ਨੂੰ ਤੂੰ ਖਾਲਿਸਤਾਨੀਆਂ ਨੂੰ ਗਾਲਾਂ ਕੱਢੀਆਂ ਵਾ, ਇਹਦਾ ਜਵਾਬ ਪੁੱਤ ਤੈਨੂੰ ਮਿਲੂਗਾ। ਅਤੇ ਤੂੰ ਆਪ ਖੁਦ ਹਰਾਮਦਾ ਵਾ, ਜੇ ਤੂੰ ਆਪਣੇ ਪਿਓ ਦੀ ਔਲਾਦ ਹੋਵੇ ਨਾ, ਅਤੇ ਤੇਰੇ ਬੋਧੀ ਰੱਖੀ ਹੋਵੇ ਮਗਰ, ਅਤੇ ਤੂੰ ਪੱਕਾ ਹਿੰਦੂ ਹੋਵੇਂ, ਤੂੰ ਤਾਂ ਪੱਕਾ ਹਿੰਦੂ ਆਪ ਨਹੀਂ ਹੈਗਾ, ਅਤੇ ਤੂੰ ਕੀ ਹਿੰਦੁਸਤਾਨ ਦਾ ਕਹਿਣਾ। ਇੱਕ ਤੂੰ ਇਹ ਗੱਲ ਕਹੀ ਆ ਵੀ ਚਾਰ ਸਫੇਰੇ ਹੀ ਹਰ ਪਾਸੇ ਹਿੰਦੂ ਹੀ ਹਿੰਦੂ ਨਜ਼ਰ ਆਉਣਾ ਚਾਹੀਦਾ, ਉਹਦੇ ਤੋਂ ਸਾਬਤ ਹੁੰਦਾ ਵੀ ਔਰੰਗਜ਼ੇਬ ਦੀ ਜਿਹੜੀ ਰੂਹ ਆ ਤੇਰੇ ਵਿੱਚ ਪ੍ਰਵੇਸ਼ ਕਰ ਗਈ ਆ। ਅਤੇ ਜਿੱਦਾਂ ਔਰੰਗੇ ਦਾ ਨਾਸ ਹੋਇਆ ਸੀ ਨਾ, ਇੱਦਾਂ ਤੇਰਾ ਵੀ ਨਾਸ ਹੋਣਾ ਵਾ, ਤੇਰੀ ਮੜੀ 'ਤੇ ਦੀਵਾ ਬਾਲਣ ਵਾਲਾ ਕੋਈ ਨਹੀਂ ਹੋਣਾ। ਅਤੇ ਤੂੰ ਬੰਦੇ ਦਾ ਪੁੱਤ ਬਣ ਕੇ ਨਾ ਆਪਣੀ ਜ਼ਬਾਨ ਨੂੰ ਥੋੜ੍ਹਾ ਕੰਟਰੋਲ 'ਚ ਰੱਖ ਕੇ ਅਤੇ ਆਪਣਾ ਕੰਮ ਕਰਿਆ ਕਰ, ਜਿਹੜਾ ਵੀ ਕਰਨ ਵਾਲਾ ਵਾ। ਤੂੰ ਆਪਣੇ ਮੰਦਰ ਦੀ ਅਤੇ ਆਪਣੀ ਦਾੜੀ ਦੀ ਲਾਜ ਰੱਖ ਕੇ ਅਤੇ ਫਿਰ ਖਾਲਿਸਤਾਨੀਆਂ ਨੂੰ ਗਾਲਾਂ ਕੱਢ ਦਿਉ, ਪਤਾ ਲੱਗਦਾ ਤੈਨੂੰ ਵੀ ਮੇਰੀ ਦਾੜੀ ਹੈਗੀ ਆ। ਤੂੰ ਖਾਲਿਸਤਾਨੀਆਂ ਨੂੰ ਗਾਲਾਂ ਨਹੀਂ ਕੱਢੀਆਂ, ਤੂੰ ਆਪਣੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢੀਆਂ ਵਾ। ਕੰਜਰਾ, ਮੈਂ ਦਰਬਾਰ ਦੇ ਵਿੱਚ ਬੈਠਾ ਵਾਂ, ਮੇਰਾ ਸੋਭਾ ਨਹੀਂ ਦਿੰਦਾ ਤੈਨੂੰ ਗਾਲਾਂ ਕੱਢਣ ਦੇ, ਕਿਉਂਕਿ ਤੇਰੀ ਦਾੜੀ ਚਿੱਟੀ ਆ, ਤੈਨੂੰ ਤਾਂ ਆਪਣੀ ਚਿੱਟੀ ਦਾੜੀ ਦੀ ਸ਼ਰਮ ਨਹੀਂ ਹੈਗੀ। ਅਤੇ ਕੁੱਤੇ ਦੇ ਆ ਪੁੱਤਾ ਆਰਾਮ ਜਾਦਿਆ, ਬੰਦਾ ਬਣ ਜਾ। ਮੈਨੂੰ ਉਸ ਬੰਦੇ ਦੇ ਨਾਲ ਬਹੁਤ ਜ਼ਿਆਦਾ ਹਮਦਰਦੀ ਆ ਜਿਹੜਾ ਬੰਦਾ ਗੈਂਗਸਟਾਰ ਦੇ ਵਿੱਚ ਮਾਰਿਆ ਗਿਆ, ਪੁਲਿਸ ਨੇ ਵੀ ਕਹਿ ਦਿੱਤਾ ਵੀ ਉਹ ਗੈਂਗਸਟਾਰ ਦੇ ਵਿੱਚ ਮਰਿਆ ਵਾ ਬੰਦਾ। ਅਤੇ ਮੈਨੂੰ ਉਸ ਪਰਿਵਾਰ ਦੇ ਨਾਲ ਬਹੁਤ ਹਮਦਰਦੀ ਆ, ਮੈਂ ਉਹਨਾਂ ਦੇ ਕੋਲ ਵੀ ਜਾਣਾ ਸੀ ਪਰ ਮੈਂ ਨਹੀਂ ਗਿਆ। ਮੈਂ ਕਿਹਾ ਨਹੀਂ, ਠੀਕ ਨਹੀਂ ਲੱਗਦਾ, ਉਹਨਾਂ ਨੇ ਕਹਿਣਾ ਸਾਡਾ ਬੰਦਾ ਮਰਿਆ ਅਤੇ ਆਉਂਦੇ ਆ। ਮੈਨੂੰ ਬਹੁਤ ਹਮਦਰਦੀ ਉਹ ਪਰਿਵਾਰ ਦੇ ਨਾਲ। ਅਤੇ ਮਰਵਾਇਆ ਵਾ ਤੂੰ, ਤੁਹਾਨੂੰ ਕੌਣ ਲੈ ਕੇ ਆਇਆ ਪੰਜਾਬ ਦੇ ਵਿੱਚ? ਬਾਦਲ RSS ਨੂੰ ਪੰਜਾਬ ਦੇ ਵਿੱਚ ਲੈ ਕੇ ਆਇਆ ਅਤੇ ਭਾਜਪਾ ਦੇ ਨਾਲ ਗੱਠਜੋੜ ਕੀਤਾ ਉਹਨੇ, ਉਹ ਤੋਂ ਬਾਅਦ ਨਾ ਸ਼ਿਵ ਸੈਨਾ ਪੰਜਾਬ ਦੇ ਵਿੱਚ ਆਈ। ਇਹ ਤੁਸੀਂ ਜਿਹੜੀ ਆ ਔਰੰਗੇ ਦੀ ਔਲਾਦ ਜੋ, ਤੂੰ ਆਪਣੇ ਪਿਓ ਦਾ ਅਸਲੀ ਨਹੀਂ ਹੈਗਾ। ਅਤੇ ਰਾਮਜਾਦਿਆ ਕੁੱਤੇ ਆ, ਅੱਗੇ ਤੋਂ ਖਾਲਿਸਤਾਨੀਆਂ ਨੂੰ ਗਾਲਾਂ ਨਹੀਂ ਕੱਢਣੀਆਂ ਤੂੰ। ਅਤੇ ਮੇਰੇ ਵੀਰ ਜਿਹੜੇ ਪੱਕੇ ਖਾਲਿਸਤਾਨੀ ਆ ਨਾ, ਉਹ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਵੀ ਉਹ ਬਾਂਦਰ ਦੀ ਔਲਾਦ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਉਹਦੇ ਕੋਲ ਪਹੁੰਚਣੀ ਚਾਹੀਦੀ ਆ। ਅਤੇ ਰਾਮਜਾਦਿਆ ਅੱਗੇ ਤੋਂ ਆਪਣੀ ਦਾੜੀ ਵੇਖੀ, ਤੂੰ ਇੱਕ ਮੰਦਰ ਦਾ ਪ੍ਰਧਾਨ ਆ ਅਤੇ ਆਪਣੇ ਮੰਦਰ ਦੀ ਪ੍ਰਧਾਨਗੀ ਵੇਖੀ। ਮੈਂ ਵੀ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਹਾਂ, ਮੈਂ ਕਦੀ ਕਿਸੇ ਨੂੰ ਗਾਲਾਂ ਨਹੀਂ ਕੱਢਦਾ। ਇੱਕ ਵੀਡੀਓ ਦੇ ਵਿੱਚੋਂ ਮੇਰੇ ਕੋਲ ਗਾਲਾਂ ਨਿਕਲ ਗਈਆਂ ਸੀ ਜਿਹੜੇ ਪੁਲਿਸ ਵਾਲੇ ਸਮੈਕ ਪੀਂਦੇ ਸੀ, ਪਰ ਕਈ ਦਿਨ ਮੇਰਾ ਮਨ ਦੁਖਦਾ ਰਿਹਾ ਵੀ ਮੈਂ ਕਾਹਨੂੰ ਉਹਨਾਂ ਨੂੰ ਗਾਲਾਂ ਕੱਢੀਆਂ। ਅਤੇ ਤੂੰ ਰਾਮਜਾਦਿਆ ਰਾਮ ਦੀ ਔਲਾਦ ਆ, ਤੂੰ ਸੂਰੀ ਆਪਣਾ ਨਾਂ ਬਦਲ ਇੱਕ, ਤੇ ਜਿੰਨੀ ਦੇਰ ਤੱਕ ਤੂੰ ਆਪਣਾ ਨਾਂ ਨਾ ਬਦਲਿਆ ਉਨੀ ਦੇਰ ਤੱਕ ਤੇਰੀ ਅਕਲ ਨਹੀਂ ਬਦਲਣੀ। ਅਤੇ ਸੂਰੀ ਆ ਤੂੰ, ਅਤੇ ਤੂੰ ਗੰਦ ਵਗਦਾ ਰਹਿੰਦਾ। ਅਤੇ ਸੋ ਸੰਗਤਾਂ ਮੇਰੀ ਬੇਨਤੀ ਨੂੰ ਪ੍ਰਵਾਨ ਕਰਨ, ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨ, ਇਹ ਬਿੱਜੂ ਨੂੰ ਜਿਹੜਾ ਅਕਲ ਆਵੇ ਅਤੇ ਗਾਂ ਤੋਂ ਖਾਲਿਸਤਾਨੀਆਂ ਨੂੰ ਸਿੱਖਾਂ ਨੂੰ ਇੰਨਾ ਗਲਤ ਨਾ ਬੋਲੇ। ਆ ਨਵੀਂ ਵੀਡੀਓ ਤੁਸੀਂ ਸਾਰਿਆਂ ਨੇ ਵੇਖ ਲਈ ਹੋਣੀ ਆ, ਮੈਨੂੰ ਕੱਲ੍ਹ ਕਿਸੇ ਨੇ ਵਿਖਾਲੀ, ਮੈਂ ਚਲੋ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਲਾਈਵ ਹੋਵਾਂਗੇ ਅਤੇ ਇਹਨੂੰ ਜਵਾਬ ਦੇਵਾਂਗੇ। ਅਤੇ ਚੰਦ ਲੋਕਾਂ ਦੀ ਜ਼ਮੀਰ ਮਰੀ ਆ ਸੂਰੀ, ਸਾਰੇ ਵਰਲਡ ਦੇ ਵਿੱਚ ਵੱਸਦੇ ਸਿੱਖਾਂ ਦੀ ਜ਼ਮੀਰ ਨਹੀਂ ਮਰੀ। ਅਤੇ ਤੂੰ ਬੰਦੇ ਦਾ ਪੁੱਤ ਬਣ ਕੇ ਗਾਂ ਤੋਂ ਇਹੋ ਜਿਹਾ ਬਕਵਾਸ ਨਹੀਂ ਕਰਨਾ। ਸੋ ਸੰਗਤਾਂ, ਦਾਸ ਦੀ ਹਾਜ਼ਰੀ ਪ੍ਰਵਾਨ ਕਰਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आप हमारे चैनल को सब्सक्राइब करें, लाइक करें और शेयर करें और कमेंट जरूर करें।